ਸਾਰੇ ਬੰਦੇ ਸਾਡੇ ਚੈਨਲ ਨੂੰ ਫੋਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ। ਆਬਦ ਭਾਈ ਨੇ ਮਰਕਜ਼ੀ ਅਸੀਂ ਫਿੱਟ ਕਰ ਰਹੇ ਨੇ। ਇਹ ਸਾਡਾ ਮਰਕਜ਼ੀ ਅਸੀਂ ਹੈ ਤੇ ਅੰਦਰ ਵਾਲਾ ਹਿੱਸਾ ਵਿੰਡੋ ਹੈ। ਇਹਨੇ ਰੱਖਿਆ ਹੋਇਆ ਵੇਖ ਕਿਤੇ ਤੇ 22 ਨੰਬਰ ਗੈਸ ਦੇ ਉੱਤੇ ਰੱਖ ਕੇ ਤੇ ਏਸੀ ਫਿੱਟ ਕਰ ਰਹੇ। ਚੈੱਕ ਕਰੋ ਜਵਾਨ ਦੇ ਕੰਮ, ਚੈੱਕ ਕਰੋ। ਹੋਰ ਅੱਜ ਵੇਖਦੇ ਹਾਂ ਏਸੀ ਕਿੱਦਾਂ ਫਿੱਟ ਕਰ ਰਿਹਾ। ਚੈੱਕ ਕਰਦੇ ਹਾਂ ਕਿੰਨੀ ਕੁ ਦੇਰ 'ਚ ਏਸੀ ਫਿੱਟ ਕਰ ਦਿੰਦਾ ਹੈ। ਆਬਦ ਸਾਹਿਬ ਕਿੰਨੀ ਕੁ ਦੇਰ 'ਚ ਫਿੱਟ ਹੋ ਜਾਂਦਾ? 2-3 ਮਿੰਟ ਫਿੱਟ ਕਰ ਦਿੰਦੇ? ਅੱਛਾ, ਬਹੁਤ ਸਪੀਡ ਹੈ ਮਾਸ਼ਾਅੱਲਾ ਜੀ ਆਬਦ ਸਾਹਿਬ ਜੀ। ਇਹ 2 ਮਿੰਟਾਂ 'ਚ ਮਰਕਜ਼ੀ ਏਸੀ ਫਿੱਟ ਕਰ ਦਿੰਦਾ। ਤੇ ਆਪਾਂ ਫਰਿੱਜ ਬਣਾ ਰਹੇ ਸੀਗੇ। ਆਹ ਵੇਖੋ ਸਮਾਨ ਪਿਆ ਤੇ ਉਹ ਫਰੀਜ਼ਰ ਬਣਾਇਆ। ਉਹ R34 ਗੈਸ ਪਈ, ਉਹ ਜਿਹੜੀ ਫਰਿੱਜਾਂ ਦੇ ਵਿੱਚ ਪੈਂਦੀ ਹੈ। R34 ਗੈਸ ਜਿਹੜੀ ਫਰਿੱਜਾਂ 'ਚ ਪੈਂਦੀ ਹੈ। ਆਹ ਜਿਹੜੀ 22 ਨੰਬਰ ਗੈਸ ਹੈ ਇਹ ਏਸੀਆਂ ਦੇ ਵਿੱਚ ਪੈਂਦੀ ਹੈ। ਤੇ ਬਾਕੀ ਸਾਰੇ ਬੰਦੇ ਸਾਡੇ ਚੈਨਲ ਨੂੰ ਫੋਲੋ ਕਰੋ,